ਮੇਰਾ ਨਾਮ ਮਨਜੀਤ ਸਿੰਘ ਖਾਲਸਾ ਹੈ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀ ਮੇਰੀ ਕਵਿਤਾ ਦੇ ਵਿਸ਼ੇ ਨਾਲ ਸਾਂਝ ਪਾਉਣ ਤੋਂ ਪਹਿਲਾਂ ਗੁਰੂ ਸਾਹਿਬ ਜੀ ਦੀ ਬਖਸ਼ੀ ਫਤਿਹ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੇਰੀ ਕਵਿਤਾ ਦਾ ਸਿਰਲੇਖ ਹੈ ਖਾਲਸਾ ਪੰਥ ਨੂੰ ਐ ਖਾਲਸਾ ਪੰਥ ਤੱਕ ਹਾਲ ਤੇਰਾ ਉਹ ਮੇਰੀਆਂ ਅੱਖੀਆਂ 'ਚੋਂ ਹੰਝੂ ਕਿਰਨ ਲੱਗ ਪਏ ਤੈਨੂੰ ਕਿਸੇ ਦੇ ਆਸਰੇ ਵੇਖ ਜਿੰਦਾ ਚੜ੍ਹੇ ਹੌਸਲੇ ਵੀ ਸਗੋਂ ਗਿਰਨ ਲੱਗ ਪਏ ਤੇਰੀ ਫੁੱਟ ਦੀਆਂ ਘੁੰਮਣ ਘੇਰੀਆਂ ਵਿੱਚ ਮੇਰੇ ਦਿਲ ਦੇ ਬਲਵਲੇ ਕਿਰਨ ਲੱਗ ਪਏ ਪਿੱਛਾ ਤੱਕਿਆ ਦਾ ਤੇਰੇ ਕਾਰਨਾਮੇ ਬਣ ਕੇ ਫਿਲਮ ਅੱਖਾਂ 'ਗੇ ਫਿਰਨ ਲੱਗ ਪਏ ਪਿਓ ਪੁੱਤ ਸ਼ਾਬਾਸ਼ ਵੇਗ ਦੋਵੇਂ ਉਹ ਪਿਓ ਪੁੱਤ ਸ਼ਾਬਾਸ਼ ਵੇਗ ਦੋਵੇਂ ਜਦੋਂ ਚੜੇ ਸੀ ਤਖਤੇਦਾਰ ਤੇ ਦੁਨੀਆ ਆਖਿਆ ਇੱਕ ਜ਼ੁਬਾਨ ਹੋ ਕੇ ਤੇਰੇ ਜਿਹਾ ਨਾ ਕੋਈ ਜਹਾਨ ਉੱਤੇ ਤੇਰੀ ਸ਼ਾਨਲੀ ਚਰਖੜੀ ਤੇ ਲੈ ਝੂਟੇ ਹੱਸ-ਹੱਸ ਕੇ ਤੇਰੇ ਸਿਪਾਈਆਂ ਨੇ ਜਿੱਥੇ ਧਰਮ ਤੇ ਅਣਖ ਦੀ ਗੱਲ ਆਈ ਹੀ ਕਾ ਗੋਲੀਆਂ ਦੇ ਅੱਗੇ ਵੀ ਡਾਈਆਂ ਨੇ ਤੇਰੀ ਚਮਕਦੀ ਸ਼ਾਨ ਦੇ ਚੰਨ ਉੱਤੇ ਜਿੰਨਾ ਜਿੰਨਾ ਵੀ ਅੱਖੀਆਂ ਲਗਾਈਆਂ ਨੇ ਲੋਟ-ਪੋਟ ਹੋ ਗਏ ਚਕੌਰ ਵਾਂਗੂ ਐ ਪਰ ਅੱਖੀਆਂ ਨਹੀਂ ਪੁਵਾਈਆਂ ਨੇ ਸਿਦਕ ਵੇਖ ਕੇ ਤੇਰੇ ਸਿੱਧਕੀਆਂ ਦਾ ਸਿਦਕ ਵੇਖ ਕੇ ਤੇਰੇ ਸਿੱਧਕੀਆਂ ਦਾ ਵਹਿੰਦੇ ਵਹਿਣ ਦਰਿਆ ਦੇ ਰੁਕਦੇ ਸਨ ਤੇਰੇ ਰੋਪ ਦੀ ਜੁੱਤੀ ਦੀ ਨੋਕ ਤੇ ਐਂਕੜ ਵਾਲਿਆਂ ਦੇ ਸਿਰ ਵੀ ਝੁਕਦੇ ਸਨ ਬੰਦ ਬੰਦ ਜਾਂ ਕਿਸੇ ਦਾ ਕੱਟਦਾ ਸੀ ਬੰਦ ਬੰਦ ਜਾਂ ਕਿਸੇ ਦਾ ਕੱਟਦਾ ਸੀ ਉਹ ਸਿੱਖੀ ਧੰਨ ਹੈ ਵੈਰੀ ਵੀ ਕਹਿ ਰਹੇ ਸੀ ਇੱਠਾ ਤੇਗ ਦੇ ਬੈਠਾ ਸੀ ਕੋਈ ਹੱਸਦਾ ਅੰਜੂ ਅੱਖੋ ਜਲਾ ਦੇ ਵਹਿ ਰਹੇ ਸੀ ਆਰਾ ਰੱਖ ਕੇ ਕਿਸੇ ਦੇ ਸੀਸ ਉੱਤੇ ਆਰਾ ਰੱਖ ਕੇ ਕਿਸੇ ਦੇ ਸੀਸ ਉੱਤੇ ਦਰੜ ਦਰੜ ਜਦੋਂ ਚੀਰਨ ਡਹਿ ਰਹੇ ਸੀ ਅੱਗੋ ਵੇਖ ਕੇ ਸਿੱਖਾਂ ਦਾ ਸਿਰਦਕ ਪੱਕਾ ਦੰਦੇ ਆਰੇ ਦੀ ਧਾਰ ਨੂੰ ਪੈ ਰਹੇ ਸੀ ਪਾ ਕੇ ਉੱਬਲ ਦੀ ਦੇਗ ਦੇ ਵਿੱਚ ਕੋਈ ਖਰਕ ਖਿੱਚਦਾ ਕਿਸੇ ਗੁਲਾਬ ਦਾ ਸੀ ਸਦਕੇ ਇੰਨਾ ਹੀ ਵੀਰ ਬਹਾਦਰਾਂ ਦੇ ਮਾਲਕ ਬਣ ਗਿਆ ਤੂੰ ਪੰਜਾਬ ਦਾ ਸੀ ਇਹ ਕੱਕ ਪੰਜਾਬ ਦੀ ਚਮਕਦੀ ਸੀ ਇੱਕ ਕੱਕ ਪੰਜਾਬ ਦੀ ਚਮਕਦੀ ਸੀ ਅ ਗੋਖੀਆਂ ਦੋ ਚੁੰਦੇ ਆਉਂਦੀਆਂ ਸਨ ਆ ਕੇ ਸੱਤ ਸਮੁੰਦਰੋਂ ਪਾਰ ਕੋ ਮੱਤ ਨੂੰ ਸ਼ਰਦਾ ਦੇ ਫੁੱਲ ਚੜਾਉਂਦੀਆਂ ਸਨ ਕਿਸਮਤ ਬਰਕਤਾਂ ਤੇਰੇ ਸਵਾਗਤਾਂ ਨੂੰ ਉਹ ਕਿਸਮਤ ਬਰਕਤਾਂ ਤੇਰੇ ਸਵਾਗਤਾਂ ਨੂੰ ਦੂਰ ਦੂਰ ਤੋਂ ਭੱਜੀਆਂ ਆਉਂਦੀਆਂ ਸਨ ਫੌਜਾਂ ਤੇਰੀਆਂ ਕਾਲੀਆਂ ਘਟਾ ਵਾਂਗੂ ਜਿੱਧਰ ਜਾਂਦੀਆਂ ਸਨ ਫਤਿਹ ਪਾਉਂਦੀਆਂ ਸਨ ਔਰ ਰੱਬ ਸਬੱਬੀ ਜੇ ਹੌਣ ਜੁੜ ਗਏ ਰੱਬ ਸਬੱਬੀ ਜੇ ਹੌਣ ਜੁੜ ਗਏ ਕੋਮਾ ਸੰਧਲੇ ਬਨ ਖਲੋਂਦੀਆਂ ਸਨ ਇਧਰ ਮੌਤ ਨੂੰ ਵਰਦੇ ਸੀ ਵੀਰ ਤੇਰੇ ਪਰੀਆਂ ਰੰਡੀਆਂ ਕਿਧਰੇ ਹੁੰਦੀਆਂ ਸਨ ਗੱਦੀਦਾਰੀ ਦਾ ਨਹੀਂ ਸੀ ਚਾ ਤੈਨੂੰ ਸਿਰ ਦੇਣ ਵਾਲੇ ਸੰਸਰਦਾ ਤੇਰੇ ਅੱਗੇ ਕੋਮਦੇ ਹੋਏ ਕੇ ਲੜਨ ਜੜੇ ਉਹੀ ਬੰਦੇ ਸੰਸਪਾਸ ਸਲਾਰ ਤੇਰੇ ਲੋਕੀ ਪੂੰਜੀਆ ਦੇ ਨਾਲ ਕਰਨ ਸੋਦੇ ਉਹ ਲੋਕੀ ਪੂੰਜੀਆ ਦੇ ਨਾਲ ਕਰਨ ਸੋਦੇ ਸਿਰਾਂ ਦੇ ਨਾਲ ਸੀ ਹੁੰਦੇ ਵਪਾਰ ਤੇਰੇ ਥਾ ਇਟਾ ਦੀ ਆਪਣੇ ਸੀਸ ਲਾ ਕੇ ਗਏ ਸ਼ਾਨ ਦੇ ਮਹਿਲ ਉਸਾਰ ਤੇਰੇ ਤੇਰੀ ਬੇੜੀ ਦੇ ਬਣੇ ਸੀ ਮਲਾ ਤਾਰੂ ਖੋਪੜੀਆਂ ਰੰਬੀਆਂ ਨਾਲ ਲਹੌਣ ਵਾਲੇ ਜਥੇਦਾਰ ਉਹ ਤੇਰੇ ਕਹਾਉਂਦੇ ਸੀ ਜਿਹਨਾਂ ਦੇ ਡੜਰੇ ਜਾਣ ਵਾਲੇ ਐਪਰ ਅੱਜ ਵੀ ਬਹੁਤੇ ਜਥੇਦਾਰ ਤੇਰੇ ਚੌਦਰਲੀ ਫੁੱਟ ਵਧਾਈ ਫਿਰਦੇ ਪਤਾ ਨਹੀਂ ਪ੍ਰਧਾਨ ਪਰ ਪ੍ਰਧਾਨ ਹੁੰਦਾ ਐਵੇਂ ਲੈਵਲ ਪ੍ਰਧਾਨ ਦਾ ਲਾਈ ਫਿਰਦੇ ਚੌਦਰ ਆਪਣੀ ਨੂੰ ਕਾਇਮ ਰੱਖਣੇ ਲਈ ਭਾਈ ਭਾਈ ਨੂੰ ਅੱਜ ਲੜਾਈ ਫਿਰਦੇ ਰਗੜ ਰਗੜ ਕੇ 11 ਦੇ ਬੂਟ ਤੇ ਮੱਥੇ ਆਪਣੇ ਵੇਖਸਾਈ ਫਿਰਦੇ ਵੱਡੇ ਯੋਧਿਆਂ ਨੂੰ ਭਾਜੜ ਪਾਉਣ ਵਾਲੇ ਪਿੱਛਾ ਛੱਡਦਾ ਨਹੀਂ ਕਰਦੀ ਫੁੱਟ ਕੋਲੋਂ ਕਦੇ ਪੰਜਾ ਦਰਿਆਵਾਂ ਦੇ ਸੀ ਮਾਲਕ ਆ ਜੱਜ ਨੇ ਪਾਣੀ ਦੀ ਘੁੱਟ ਕੋਲੋਂ ਆ ਅੱਜ ਵੀ ਅੱਖੀਆਂ ਖੋਲ ਪੰਥਾ ਪਿਛਲਾ ਫੇਰ ਇਤਿਹਾਸ ਦੁਹਰਾ ਦਈਏ ਅਸੀਂ ਸਿੰਘਾਂ ਗੱਜ ਕੇ ਇੱਕ ਵੇਰਾ ਭਾਜੜ ਗਿੱਦੜਾਂ ਦੇ ਤਾਈ ਪਾ ਦਈਏ ਇਕੱਠਾ ਕਰਨ ਲਈ ਕਈ ਪਤੰਗਿਆਂ ਨੂੰ ਸਾਂਝ ਪ੍ਰੀਤ ਦੀ ਸ਼ਮ੍ਹਾ ਜਗਾ ਦਈਏ ਜਥੇਦਾਰੀਆਂ ਵੀ ਫੇਰ ਸਾਹਮ ਲਾਂਗੇ ਪਹਿਲਾਂ ਗੈਰ ਦੀ ਛੱਟ ਤਾਂ ਲਾ ਦਈਏ ਅਰਸ਼ੀ ਦਾਤੇ ਦੇ ਉੱਚੇ ਸਕੂਲ ਵਿੱਚੋਂ ਸਬਕ ਸਾਂਝ ਦਾ ਪ੍ਰੇਮ ਦਾ ਸਿੱਖ ਲਈਏ ਚੰਦਰੀ ਫੁੱਟ ਨੂੰ ਘਰੋਂ ਹੈ ਬਾਹਰ ਕੱਢਣਾ ਇਸ ਸਰਨ ਨੂੰ ਦਿਲਾਂ ਵਿੱਚ ਲਿਖ ਲਈਏ ਇਸ ਸਰਨ ਨੂੰ ਦਿਲਾਂ ਵਿੱਚ ਲਿਖ ਲਈਏ ਇਸ ਸਰਨ ਨੂੰ ਦਿਲਾਂ ਤਿਲੇ ਲਈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ